शिवसेना हिंद के राष्ट्रीय प्रधान निशांत शर्मा एक बार फिर चर्चा च आ गए ने। इस बारों एक पत्रकार द्वारा जगतार सिंह हवारा नूं जत्थेदार कहने पड़ गए तो प्रेस कॉन्फ्रेंस के दौरान ही उन्होंने पत्रकार दे नाल ही गर्मा गर्मी शुरू कर दी। जेकर निशांत शर्मा की इस इंटरव्यू में देखिए तो इस दौरान निशांत शर्मा ने सीधे तौर पर कहा कि उन्होंने नाल गलबात के दौरान हवारा नूं जत्थेदार ना कहा जाए। यही नहीं, इस दे नाल नाल उन्होंने तो पत्रकार के उस सवाल के उत्ते भी उसनों उल्टा जवाब दे दिता, जिस विच पत्रकार के मूहों निकल गया कि गावां छड्डन के पिछे जट्टा का हाथ हुंदा है। इस विवादित इंटरव्यू के विच की कुछ होया आओ तुहानू दिखाने आ। सारे सिख खालिस्तान चाहते हिंदुस्तान के, पर कल दी तुसी प्रेस देखो सीएम साहब दी, सीएम साहब ने कहा मैं भी सिख हाँ, मैं तो खालिस्तान चाहता नहीं। तो मेरे कई दोस्त ने साडे सिख शिवसेना हिंद के कई सिख चेहरे ने, सरदार हरकीरत सिंह खुराना जिहड़े साडे कौमी प्रवक्ता ने, सिख संगत विंग के प्रधान ने, सरदार कीरत सिंह, सरदार रजिंदर धारीवाल, कई सिख चेहरे ने साडे शिवसेना हिंद जिहड़ा खालिस्तान का जो 1984 का दौर रहा, 35,000 पैरामिलिट्री फोर्सिज, पंजाब पुलिस, हिंदू सिख निर्दोष जिहड़े मारे गए ने, यह सारा खालिस्तान की मुहिम का ही जो कारण सी, इस करके असं विरोध चाहते। अच्छा जी, तुसीं क्या तुहाडे शिवसेना दे विच बहुत सारे सिख चेहरे हैगे ने जी, जिन्हां चों इक सिख चेहरे नूं थोड़े जिहा कल्ला सुखमनी साहब दे बारे पुछिया सीगा, दस गुरुआं दे बारे, गुरुआं दा नाम भी नहीं दस सकिया सी, जबकि साडे बच्चे दी मेरी गुड़िया 2 साल दी है, 2 साल दी गुड़िया सिर्फ हाले 2 साल तो 2-3 महीने उपर है। देखो दस गुरुआं दा इक सिख, मैं तुहाडी गल दा जवाब दे रिहा, मैनूं पहलां मेरी गल पूरी कर लो, मेरी गुड़िया सिर्फ 2 साल दी है, जे कहोगे तो मैं उहदा वीडियो भी पा दांगा। दस गुरुआं दे नाम दस दिंदी आ, उह पंज प्यारियां दे नाम दस दिंदी आ, चार शाहबजादियां दे नाम दस दिंदी आ। उह जिहड़ा जिहड़ा मैं इंटरव्यू देखिया, हुण मैनूं उहदा नाम नहीं चेते हैगा, तुहाडे शिवसेना दे विच ही बंदा हैगा, उहदा मैं क्लिप विच ऐड कर दांगा जी। उहदे कोल 10 गुरुआं दे नाम नहीं दस्सेगे, इतना दे केड़े मेरी गुड़िया सिर्फ 2 साल दी है, जे कहोगे तो मैं उहदा वीडियो भी पा दांगा। दस गुरुआं दे नाम दस दिंदी आ, उह पंज प्यारियां दे नाम दस दिंदी आ, चार शाहबजादियां दे नाम दस दिंदी आ। उह जिहड़ा जिहड़ा मैं इंटरव्यू देखिया, हुण मैनूं उहदा नाम नहीं चेते हैगा, तुहाडे शिवसेना दे विच ही बंदा हैगा, उहदा मैं क्लिप विच ऐड कर दांगा जी। उहदे कोल 10 गुरुआं दे नाम नहीं दस्सेगे, ਇਤਨਾ ਦੇ ਕਿਹੜੇ ਸਿੱਖ ਨੇ ਤੁਹਾਡੇ ਕੋਲ ਜਿਨ੍ਹਾਂ ਨੂੰ ਆਪਣੇ ਗੁਰੂਆਂ ਦੇ ਨਾਮ ਨਹੀਂ ਪਤਾ? ਦੇਖੋ, ਮੈਂ ਗੁਰੂਆਂ ਦੇ ਨਾਮ ਦੱਸੇ ਆ ਵਿੱਚ, ਦੱਸਦੇ ਵਿੱਚ ਜਿਹੜਾ ਉਹਦਾ ਦੂਸਰਾ ਕੁਐਸਚਨ ਆ ਗਿਆ ਸੀ ਨੰਬਰ 1, ਹੁਣ ਮੈਂ ਸਨਾਤਨ ਧਰਮ ਤੋਂ ਸੰਬੰਧਿਤ ਹੈਗਾ, ਹੈ ਨਾ, ਮੈਨੂੰ ਜ਼ਰੂਰੀ ਨਹੀਂ ਹੈ ਕਿ ਸਾਰੇ ਸ਼ਲੋਕ ਸਾਰੇ ਮੰਤਰ ਮੈਨੂੰ ਆਉਂਦੇ ਹੋਣ, ਸਾਰਾ ਉਚਾਰਨ ਮੈਨੂੰ ਆਉਂਦਾ ਹੋਵੇ। ਤੁਸੀਂ ਸਿੱਖ ਧਰਮ ਤੋਂ ਬਿਲੋਂਗ ਕਰਦੇ ਹੋ, ਬੇਸਿਕ ਗਾਈਡਲਾਈਨ ਮੰਤਰ ਤੁਹਾਨੂੰ ਆਉਂਦਾ ਹੈ ਨਾ, ਜ਼ਰੂਰੀ ਨਹੀਂ ਹੈ ਕਿ ਤੁਸੀਂ ਸਿੱਖ ਧਰਮ ਤੋਂ ਬਿਲੋਂਗ ਕਰਦੇ ਹੋ ਤਾਂ ਤੁਹਾਨੂੰ ਸਿੱਖ ਧਰਮ ਦਾ ਸਾਰਾ ਇਤਿਹਾਸ ਪਤਾ ਹੋਵੇ, ਸਾਰਾ ਕੁਝ ਪਤਾ ਹੋਵੇ। ਇਹ ਜਿਹੜੇ ਕੁਛ ਇੱਕ ਚੈਨਲ ਵਿਕੇ ਹੋਏ ਆ, ਸਰਦਾਰ ਰਣਜੀਤ ਸਿੰਘ ਬਿੱਟੂ ਜੀ ਮੰਗ ਕਰ ਚੁੱਕੇ ਆ, ਕੁਛ ਇੱਕ ਜਿਹੜੇ ਚੈਨਲ ਨੇ ਜਿਨ੍ਹਾਂ ਦਾ ਪ੍ਰੋਪੋਗੰਡਾ ਰਹਿੰਦਾ, ਅਗਰ ਇੱਕ ਸਿੱਖ ਬੰਦਾ ਹਿੰਦੂ ਹੋਣ, ਹਿੰਦੂ ਸਿੱਖ ਭਾਰੇ ਦੀ ਭਾਈਚਾਰੇ ਦੀ ਗੱਲ ਕਰ ਰਿਹਾ, ਉਹਨੂੰ ਚਾਰ ਮੁਰਕੇ ਉਲਝਾਇਆ ਗਿਆ। ਕੁਛ ਇੱਕ ਜਿਹੜੇ ਚੈਨਲਸ ਨੇ, ਔਰ ਅਸੀਂ ਮੰਗ ਕੀਤੀ ਆ, ਸੀ ਐਮ ਸਾਹਿਬ ਤੋਂ ਵੀ ਮੰਗ ਕੀਤੀ ਆ, ਸਰਦਾਰ ਰਣਜੀਤ ਸਿੰਘ ਬਿੱਟੂ ਮੈਂਬਰ ਪਾਰਲੀਮੈਂਟ ਲੁਧਿਆਣਾ ਤੋਂ ਵੀ ਮੰਗ ਕਰ ਚੁੱਕੇ ਨੇ, ਕੁਛ ਇੱਕ ਚੈਨਲ ਬੰਦ ਵੀ ਹੋਇਆ, ਜਿਹੜੇ ਕੁਛ ਇੱਕ ਚੈਨਲਸ ਨੇ ਜਿਹਨਾਂ ਵਿਦੇਸ਼ਾਂ ਦੇ ਫੰਡਾਂ ਦੇ ਚੱਲ ਰਹੇ ਆ, ਜਿਨ੍ਹਾਂ ਦਾ ਇੱਕੋ ਇੱਕ ਮਕਸਦ ਆ ਹਿੰਦੂ ਸਿੱਖ ਭਾਈਚਾਰੇ ਦੀ ਗੱਲ ਕਰਨੀ ਆ, ਤਾਂ ਉਹਨਾਂ ਨੂੰ ਦਿਖ ਜਾਂਦਾ ਰੋਡ 'ਤੇ ਗਊਆਂ ਬਹੁਤ ਰਹੇ ਸੀ, ਪਰ ਰੋਡ 'ਤੇ ਗਊਆਂ ਆਉਂਦੀਆਂ ਕਿੱਥੋਂ ਆ, ਇਹ ਭੁੱਲ ਜਾਂਦੇ ਆ। ਕੁਛ ਇੱਕ ਸ਼ਾਇਦ ਤੁਹਾਡੀ ਇੱਕ ਵੀਡੀਓ ਦੇਖੀ ਸੀ ਕੁਛ ਸਮੇਂ ਪਹਿਲਾਂ, ਕੁਛ ਇੱਕ ਬੰਦਿਆਂ ਦੀ ਮੋਡੈਲਿਟੀ ਬਣ ਚੁੱਕੀ ਹੈ ਵੀ ਜਿੱਥੇ ਹਿੰਦੂ ਸਿੱਖ ਇਕੱਠਾ ਹੋਣ ਦੀ ਕੋਸ਼ਿਸ਼ ਕਰਦੇ ਆ, ਉਹ ਬਾਹਰ ਪਾਉਣ ਦੀ ਕੋਸ਼ਿਸ਼ ਕਰਦੇ ਆ, ਜੋ ਅਸੀਂ ਬਰਦਾਸ਼ਤ ਨਹੀਂ ਕਰਦੇ। ਪੰਜਾਬ ਦੇ ਵਿੱਚ ਚਲੋ ਮੰਨ ਲੈਂਦੇ ਹਾਂ, ਜੱਟਾਂ ਦੀਆਂ ਗਊਆਂ ਛੱਡੀਆਂ ਜਾਂਦੀਆਂ, ਪੰਜਾਬ ਨਹੀਂ ਜੱਟਾਂ ਚੁਣੋ ਜੱਟ ਸ਼ਬਦ, ਬਾਕੀ ਜੱਟ ਸ਼ਬਦ ਕਿਉਂ ਲੈ ਰਹੇ ਹੋ ਤੁਸੀਂ? ਤੁਸੀਂ ਹਿੰਦੂ ਵੀ ਮਾਰਦੇ ਆ,
मैं कोई नहीं कह रहा कि जट पालते हैं, हिंदू भी पालते हैं, जेड़े भी पालते हैं, मैं कोई जट शब्द नहीं कह रहा, जट शब्द तुहाडे मुंह तो निकल रहा, तुसीं जट्टां नूं टारगेट नहीं कर सकते। उस वीडियो तो बाद जेड़े मैं तुसीं जट्टां दी टीम दे फोन लाए ना, तां मैं तुहानूं फोन कर रिकॉर्डिंग देनी है, ना तां मैं सारीआं ओह रिकॉर्डिंग दी, ना तां मैं तुहानूं कॉल करी है, समझो मेरी गल, ना तां मैं तुहानूं कॉल करी है, ना मेरे ख्याल च मेरे संगठन दे किसे बंदे ने कीती, बहुत सारीआं ने, बहुत सारीआं, बहुत सारे नंबरां दे नाल पावांगा साडे, ना मैं करी है, मैं तो नहीं करी, जर्नलिस्ट चौथा स्तंभ ठीक है, एक मिस्टर मखू ने जेडे की पुराने टेररिस्टा बुला बुला के इंटरव्यू करते हैं, पुराने टेररिस्टा बिठा बिठा के इंटरव्यू करने का कारण की है, जेडियां पुरानी चीजा पुरानी चीजा भुल चुके हैं, ਜਿਹੜੇ ਲੋਕਾਂ ਨੇ ਨਿਰਦੋਸ਼ ਲੋਕ ਮਾਰੇ ਆ, ਅਸੀਂ ਉਹ ਚੀਜ਼ਾਂ ਭੁੱਲ ਚੁੱਕੇ ਆ, ਉਹ ਜਵਾਬ ਜਾਣ ਜਾਣ ਕੇ ਉਹਨਾਂ ਦੀ ਨਵੀਂ ਪੀੜ੍ਹੀ ਨੂੰ ਦਿਖਾਣੀਆਂ ਨੇ, ਆਪਾਂ ਜਾਣ ਕੇ ਜਲੀਲ ਕਰਨੇ ਆ, ਉਹ ਆਪਣੀ ਗੱਲ ਰੱਖਣ ਦਾ ਹੱਕ ਤਾਂ ਸਾਰਿਆਂ ਨੂੰ ਹੈਗਾ, ਤੁਸੀਂ ਵੀ ਆਪਣੀ ਗੱਲ ਰੱਖਣ ਦਾ ਹੱਕ ਹੈਗਾ ਆਪਣਾ, ਪਰ ਦੇਸ਼ ਨੂੰ ਤੋੜਨ ਦੀ ਗੱਲ ਕਰਨ ਦਾ, ਅੱਤਵਾਦੀਆਂ ਦੀ ਮੀਟਿੰਗ ਕਰਨ ਦਾ ਕੋਈ ਹੱਕ ਨਹੀਂ ਹੈਗਾ। ਲੁਧਿਆਣੇ ਤੋਂ ਇੱਕ ਹੈਗਾ ਭਾਨੂ ਪ੍ਰਤਾਪ, कोर्ट ना जिहड़ियां साडियां अदालतां ने ओह पुलिस दी फेलियर है, जिन्हां उपर पीलां नहीं पईआं, 1995 च शहीद आजम सर बेल सिंह ਸੁਖਵੀਰ ਬਾਦਲ ਮੰਦਾ ਨੂੰ, ਸਾਰੀ ਕੌਮ ਤਾਂ ਮੰਨਦੀ ਹੈ, ਕੈਪਟਨ ਰਹਿੰਦਾ ਸਿੰਘ ਮੰਦਾ, ਸੁਖਵੀਰ ਬਾਦਲ ਮੰਦਾ, ਇਦਾਂ ਤਾਂ ਤੁਹਾਨੂੰ ਵੀ ਬਹੁਤ ਸਾਰੇ ਲੋਕ ਨਹੀਂ ਮੰਨਦੇ, ਮੈਂ ਕਹਿ ਰਿਹਾ ਮੇਰੀ ਕੌਮ ਨੂੰ ਜੱਥਿਆ ਕਵੇ ਕਿ ਮੈਨੂੰ ਮੇਰੀ ਕੌਮ ਮੈਨੂੰ ਆਪਣੀ ਚਾਪਰਾਂ ਨੁਮਾਇੰਦਾ ਕਹਿੰਦੀ ਹੈ, ਗਰਮਾ ਗਰਮੀ ਤੋਂ ਥੱਲੇ ਆ ਜੀ, ਗਰਮਾ ਗਰਮੀ ਥੱਲੇ ਨਹੀਂ, ਪਹਿਲਾਂ ਤੁਸੀਂ ਆਪਣੇ ਸ਼ਬਦ ਵਾਪਸ ਲਓ, ਅੱਤਵਾਦੀ ਨੂੰ ਅੱਤਵਾਦੀ ਕਹੋ, ਮੈਂ ਨਹੀਂ ਕਰਦਾ, ਉਹ ਬੱਬਰ ਖਾਲਸਾ ਦਾ ਅੱਤਵਾਦੀ ਹੈ, ਤੁਸੀਂ ਜਿਹੜਾ ਤੁਹਾਡਾ ਭਾਨੂ ਪ੍ਰਤਾਪ ਹੈਗਾ ਆ, ਮੈਂ ਨਹੀਂ ਜਾਣਦਾ ਕਿਹੜੇ ਭਾਨੂ ਪ੍ਰਤਾਪ ਦੀ ਸਾਡੀ ਲੱਗਦੀ ਹੈ, ਸਾਨੂੰ ਮੈਨੂੰ ਨਹੀਂ ਪਤਾ ਕੌਣ ਹੈ, ਬਹੁਤ ਸਾਰੇ ਦੁਨੀਆ ਦੇ ਵਿੱਚ ਕਈ ਲੋਕ ਨੇ ਮੈਨੂੰ ਕਿਸੇ ਸਾਹਿਬ ਸੂਰੀ ਸਾਹਿਬ ਦੇ ਸਾਹਿਬ ਦੇ ਨਾਲ ਤੁਸੀਂ ਇੱਕ ਵੀਡੀਓ ਪਾਈ, ਸੂਰੀ ਸਾਹਿਬ ਕਹਿੰਦੇ 2% ਸਰਦਾਰ ਜਿੱਥੇ ਮਿਲਦਾ ਉਹਨਾਂ ਨੂੰ ਮਾਰ ਦੇ, ਸਮਝੋ ਸਮਝੋ ਉਹ ਵੀ ਸਾਰੀ ਦੁਨੀਆ ਨੇ, ਇੱਕ ਕੰਮ ਕਰੋ ਜੇ ਤੁਸੀਂ ਇਹ ਵੀਡੀਓ ਦਿਖਾ ਦਿਓ, ਕੀ ਸ਼ੁਭ ਨਾਮ ਤੁਹਾਡਾ, ਤੁਹਾਨੂੰ ਮੈਂ ਤੁਹਾਡੇ ਪਰਸਨਲ ਨੰਬਰ, ਨਹੀਂ ਤੁਹਾਡਾ ਸ਼ੁਭ ਨਾਮ ਕੀ ਹੈ, ਭਗਤ ਸਿੰਘ ਗੁਆਪੀ ਜੀ ਸਰ ਮੈਂ ਨਹੀਂ ਦੇਖਦਾ ਵੀਡੀਓ ਆਪ ਕੋਲ ਦੇਖਦਾ ਤੁਸੀਂ ਭਗਤ ਸਿੰਘ ਗੁਆਪੀ ਜੀ ਭਗਤ ਸਿੰਘ ਗੁਆਪੀ ਜੀ ਧਿਆਨ ਨਾਲ ਗੱਲ ਸਮਝੋ ਅਗਰ ਸੂਰੀ ਸਾਹਿਬ ਦੀ ਤੁਸੀਂ ਆਹ ਵੀਡੀਓ ਮੈਨੂੰ ਦਿਖਾ ਦਿਓ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ 2
ਕਿਹਾ ਸੀ ਸਮਝੋ ਉਹਨਾਂ ਨੇ ਕਿਹਾ 2% ਲੋਕ ਨੇ ਜਾਂ ਅੱਤਵਾਦੀ ਹਮਾਇਤ ਦੀ ਗੱਲ ਕਰਦੇ ਨੇ ਨਹੀਂ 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 ਉਹਨਾਂ ਨੇ ਕਿਹਾ 2% ਉਹ ਲੋਕ ਨੇ ਜਿਹੜੇ ਖਾਲਿਸਤਾਨ ਦੀ ਹਮਾਇਤ ਦੀ ਗੱਲ ਕਰਦੇ ਆ ਜਾਂ ਅੱਤਵਾਦ ਦੀ ਗੱਲ ਕਰਦੇ ਆ ਸਾਰੀ ਸਿੱਖ ਕੌਮ ਨੂੰ ਨਹੀਂ ਇਹਨਾਂ ਨੇ ਕਿਹਾ ਬਿਲਕੁਲ ਬਿਲਕੁਲ ਇਹੀ ਗੱਲ ਕਹੀ ਆ ਜੇ ਤੁਹਾਨੂੰ ਲੋੜ ਹੈਗੀ ਆ ਉਹ ਮੀਡੀਆ ਤੁਹਾਨੂੰ ਮੈਂ ਮੁਹੱਈਆ ਕਰਾਂਗੇ ਹੁਣੇ ਸੈਂਡ ਕਰ ਦਾਂਗਾ ਜੇ ਤੁਸੀਂ ਦਿਖਾ ਸਕਦੇ ਹੋ ਜੇ ਤੁਸੀਂ ਹੁਣੇ ਮੈਂ ਸ਼ਿਫਰ ਨਹੀਂ ਛੱਡੂਗਾ ਜੇ ਤੁਸੀਂ ਆਹ ਦਿਖਾ ਦੋ ਉਹਨਾਂ ਨੇ ਕਿਹਾ ਕਿ 2% ਜਿਹੜੇ ਸਿੱਖਾਂ ਨੂੰ ਮਾਰ ਦੋ ਉਹ ਸਾਰੇ ਚੈਨਲਾਂ ਨੂੰ ਛੱਡ ਯਾਰ ਮੈਂ ਕਹ ਰਿਹਾ ਤੂੰ ਦਿਖਾ ਦੇ ਹੁਣੇ ਆਪਾਂ ਬੈਠੇ ਆਪਾਂ ਹੋਲਡ ਕਰਦੇ ਆ ਤੂੰ ਇੰਟਰਵਿਊ ਥੱਲੇ ਰੱਖ ਦਿਖਾ ਵੀਡੀਓ ਉਹਦਾ ਸਵਾਲ ਜਵਾਬ ਚੱਲਦੀ ਰਹਿਣੀ ਨਹੀਂ ਸਵਾਲ ਨੂੰ ਦਿਖਾ ਵੀਡੀਓ ਜੇ ਸੱਚਾ ਦਾ ਚੱਲਦੀ ਰਹਿਣਗੇ ਐਸੇ ਵੀਡੀਓ ਚਮਤਕਾਰ ਹੁੰਦੇ ਨੇ ਦੇਖੋ ਆਪਣੀਆਂ ਅੱਖਾਂ ਸਾਹਮਣੇ 3 ਘੰਟੇ 'ਚ ਹਰ ਪਰੇਸ਼ਾਨੀ ਦਾ ਹੱਲ ਪਾਓ ਸੱਤ ਇਲਮਾਂ ਦੇ ਮਾਹਿਰ ਦਿਵਾਂਸ਼ੂ ਜੋਸ਼ੀ ਮੇਰੇ ਕਿੱਤੇ ਨੂੰ ਕੋਈ ਕੱਟ ਨਹੀਂ ਸਕਦਾ ਕੱਟਣ ਵਾਲੇ ਨੂੰ ਮੂੰਹ ਮੰਗਿਆ ਹੀ ਨਾ ਪਰੇਸ਼ਾਨੀ ਜਿਵੇਂ ਮਨਚਾਹਾ ਪਿਆਰ ਪਤੀ ਪਤਨੀ ਚੰਬਣ ਕਾਲੇ ਜਾਦੂ ਦਾ ਖਾਤਮਾ ਬਿਮਾਰੀ 'ਚ ਦਵਾ ਨਾ ਲੱਗਣਾ ਵਸ਼ੀਕਰਨ ਕਰਵਾਓ ਜਿਸ ਨੂੰ ਚਾਹੇ ਉਸ ਨੂੰ ਆਪਣੇ ਵਸ 'ਚ ਕਰੋ ਲਾਟਰੀ ਨੰਬਰ ਪਾਓ ਭਾਵੇਂ 649 ਹੋਵੇ ਜਾਂ ਲੋਟੋਮੈਕਸ ਧੋਖੇਬਾਜ਼ ਪ੍ਰੇਮੀ ਪ੍ਰੇਮਿਕਾ ਸੌਤਨ ਦੁਸ਼ਮਣ ਨੂੰ ਆਪਣੀਆਂ ਅੱਖਾਂ ਸਾਹਮਣੇ ਤੜਫਦਾ ਵੇਖੋ 7082844950 ਪੰਡਿਤ ਐਮ ਕੇ ਸ਼ਰਮਾ ਫੀਸ ਨਹੀਂ ਇਨਾਮ ਲਵਾਂਗਾ ਧੋਖਾ ਨਹੀਂ ਕੰਮ ਕਰਾਂਗਾ ਮਾਤਾ ਰਾਣੀ ਨੇ ਚਾਹਿਆ ਤਾਂ ਖੂਨ ਦੇ ਹੰਝੂ ਨਹੀਂ ਆਉਣ ਦੇਵਾਂਗਾ ਪੰਡਿਤ ਮੌਲਵੀ ਤੋਂ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਜ਼ਰੂਰ ਅਜ਼ਮਾਓ ਪੰਡਿਤ ਐਮ ਕੇ ਸ਼ਰਮਾ ਪ੍ਰੇਮੀ ਪ੍ਰੇਮਿਕਾ ਨੂੰ ਮਿਲਾਉਣਾ ਸੌਤਨ ਦੁਸ਼ਮਣ ਤੋਂ ਛੁਟਕਾਰਾ ਵਿਦੇਸ਼ ਯਾਤਰਾ 'ਚ ਰੁਕਾਵਟ ਮਾਤਾ ਪਿਤਾ ਨੂੰ ਮਨਾਉਣਾ ਇੱਕ ਵਾਰ ਮਿਲਾਓ ਫੋਨ ਤੇ ਜ਼ਰੂਰ ਅਜ਼ਮਾਓ ਆਪਣੀ ਕਿਸਮਤ ਕਰੋ ਸੰਪਰਕ 97793995956